मैडम एक बार फिर ਤੁਹਾਡਾ ਸਟੂਡੀਓ ਵਿੱਚ ਸਵਾਗਤ ਹੈ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਡਮ ਪੰਜਾਬ ਦੇ ਵਿੱਚ ਇਸ ਸਮੇਂ ਬੜੀ ਵੱਡੀ ਪੱਧਰ ਤੇ ਪ੍ਰਵਾਸ ਹੋ ਰਿਹਾ ਹੈ, ਕੈਨੇਡਾ ਨੂੰ ਜਾ ਰਿਹਾ ਹੈ। ਬਹੁਤ ਸਾਰੇ ਬੰਦੇ ਇਸ ਜਿੱਤੀ ਚ ਇਹ ਗੱਲ ਪੁੱਛਦੇ ਆ ਕਿ ਕੈਨੇਡਾ ਦੇ ਵਿੱਚ ਐਸਾ ਕੀ ਹੈ ਕਿ ਲੋਕ ਕੈਨੇਡਾ ਨੂੰ ਜਾ ਰਹੇ। ਤੁਸੀਂ ਪੰਜਾਬ ਦੇ ਵਿੱਚ ਭਰਪੂਰ ਲਾਈਫ ਜੀਵੀ, ਵਿਦਿਆਰਥੀਆਂ ਨੂੰ ਪੜ੍ਹਾਇਆ, ਖੁਸ਼ ਰਹੇ, ਜ਼ਿੰਦਗੀ ਵਧੀਆ ਢੰਗ ਨਾਲ ਬਤੀਤ ਕੀਤੀ। ਕੈਨੇਡਾ ਦੇ ਵਿੱਚ ਵੀ ਤੁਸੀਂ ਆਪਣੇ ਢੰਗ ਨਾਲ ਰਹਿ ਰਹੇ ਆ, ਆਪਦੇ ਪੁੱਤਾਂ ਧੀਆਂ ਦੇ ਵਿੱਚ ਆਪਣੇ ਪੋਤਰਿਆਂ ਨੂੰ ਪੜ੍ਹਾ ਰਹੇ ਆ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬੀਆਂ ਨੂੰ ਜੇ ਮੌਕਾ ਮਿਲਦਾ ਤਾਂ ਕੈਨੇਡਾ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ? ਦੇਖ ਜੀ, ਮੈਂ ਆਪ ਗਈ ਹੋਈ ਹਾਂ, ਮੈਂ ਤਾਂ ਕਹੂੰਗੀ ਵੀ ਜਾਣਾ ਚਾਹੀਦਾ। ਉਹਦਾ ਕਾਰਨ ਹੈ ਰਜਿੰਦਰ, ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ, ਮੈਂ ਨਿਆਣਿਆਂ ਨੂੰ ਵੀ ਕਹਿੰਦੀ ਹੁੰਦੀ ਸੀਗੀ, ਜਦੋਂ ਤੁਹਾਨੂੰ ਪਾਲਿਆ ਅਸੀਂ ਹੈ, ਤੁਸੀਂ ਇੱਥੇ ਕੰਮ ਕਰੋ, ਕਿਉਂ ਜਾਂਦੇ ਹੋ? ਪਰ ਹੌਲੀ ਹੌਲੀ ਮੈਨੂੰ ਪਤਾ ਨਹੀਂ, ਮੈਨੂੰ ਮਹਿਸੂਸ ਹੋਇਆ ਕਿ ਸੋਸਾਇਟੀ ਦੇ ਵਿੱਚ ਸਾਰਾ ਕੁਛ ਡਿਟੀਰੀਓਰੇਟ ਹੋਣਾ ਸ਼ੁਰੂ ਹੋਇਆ, ਗ੍ਰਾਫ ਥੱਲੇ ਨੂੰ ਡਿੱਗ ਪਿਆ। ਹੋ ਸਕਦਾ ਮੈਂ ਗਲਤ ਹੋਵਾਂ, ਕਿਉਂਕਿ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਨੂੰ ਇਸੇ ਤਰ੍ਹਾਂ ਠੀਕ ਲੱਗਦਾ। ਰਜਿੰਦਰ, ਕੁਛ ਗੱਲਾਂ ਉੱਥੋਂ ਦੀਆਂ ਬਹੁਤ ਚੰਗੀਆਂ ਨੇ। ਨਹੀਂ, ਮੈਂ ਉਹੀ ਗੱਲਾਂ ਤੁਹਾਡੇ ਤੋਂ ਸੁਣਨੀਆਂ ਚਾਹੁੰਦਾ ਕਿ ਕੀ ਚੰਗੀਆਂ ਨੇ। ਹਾਂ, ਕੋਈ ਕੰਮ ਤਾਂ ਇੱਥੇ ਵੀ ਕਰਨਾ ਪੈਂਦਾ, ਕੰਮ ਉੱਥੇ ਵੀ ਕਰਨਾ ਪੈਂਦਾ। ਪਰ ਜਿਹੜੇ ਆਪਣੇ ਵਰਗੇ ਨੇ, ਜਿਹਨਾਂ ਨੂੰ ਰੁਤਬੇ ਹੰਡਾਏ ਨੇ, ਉਹਨਾਂ ਨੂੰ ਥੋੜਾ ਹੋਰ ਔਖਾ ਲੱਗਦਾ ਉੱਥੇ ਰਹਿਣਾ। ਪਹਿਲੀ ਗੱਲ ਤਾਂ ਇਹ ਕਿ ਸਾਡੀ ਸੋਚ ਕਿ ਪੱਕੀ ਹੁੰਦੀ ਹੈ ਇਸ ਉਮਰ ਚ, ਬਈ ਮੈਂ ਆਹ ਕੰਮ ਨਹੀਂ ਕਰਨਾ, ਮੈਂ ਉਹ ਕੰਮ ਕਰਨਾ। ਇੱਕ ਵਾਰੀ ਮੈਨੂੰ ਯਾਦ ਹੈ, ਮੈਂ ਇੱਕ ਹਸਪਤਾਲ ਚ ਗਈ ਵਲੰਟੀਅਰ ਜੋਬ ਕਰਨ, ਵੀ ਮੈਂ ਕੰਮ ਕਰਨਾ। ਉਹਨਾਂ ਨੂੰ ਕਹਿੰਦੀ ਵੀ ਵਟ ਟਾਈਪ ਆਫ ਜੋਬ ਯੂ ਕੈਨ ਡੂ? ਮੈਂ ਉਹਨੂੰ ਕਹਿੰਦਾ ਭਾਂਡੇ ਮਾਂਜਣੇ ਨੇ, ਨਾ ਮੈਂ ਸਫਾਈ ਕਰਨੀ ਹੈ, ਮੈਂ ਕਈ ਕੁਛ ਕਰਾਤਾ। ਉਹ ਕਹਿੰਦੀ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਕਰੀ ਗਈ ਉਹ। ਬਾਅਦ ਫਿਰ ਮੈਂ ਉਹਨੂੰ ਕਿਹਾ ਮੈਨੂੰ ਜੋਬ ਕੀ ਰਹੇਗੀ ਤੂੰ? ਕਹਿੰਦੀ ਯੂ ਕੈਨ ਬੀ ਕੰਸਲਟੈਂਟ। ਮੈਂ ਕਿਹਾ ਠੀਕ ਹੈ। ਉਹਨਾਂ ਨੂੰ ਕਮਰੇ ਚ ਲੈ ਗਈ, ਗੋਰਾ ਗੋਰੀ ਸੀਗੇ ਭਾਈ, ਉੱਥੇ ਬੈਠਣ ਸਾਰ ਉਹਨਾਂ ਨੇ ਮੈਨੂੰ ਸਰਕਟ ਆਫਰ ਕਰਤੀ। ਹੈਲੋ, ਆਈ ਐਮ ਅਲਰਜਿਕ, ਇਹਨਾਂ ਨਾਲ ਲਾ ਲੈਣ ਕਿਤੇ ਭਾਈ। ਉਹਨਾਂ ਦੋਨਾਂ ਨੇ ਤਾਂ ਮੈਨੂੰ ਨਾਸੀ ਤੋਂ ਲਿਆ ਤਾ, ਦੋਨੋਂ ਜਿਹੜੇ ਸਰਕਟ ਤੋਂ ਸਰਕਟ ਪੀ ਜਾਣ। ਮੈਂ ਤਾਂ ਕਿਹਾ ਵੀ ਨੋ, ਮੈਂ ਆ ਗਈ ਬਾਹਰ। ਮੈਂ ਉਹਨੂੰ ਕਿਹਾ ਵੀ ਨੋ, ਇਸ ਦੇ ਕਹਿੰਦੀ ਪੰਜਾਬੀ ਫੈਮਿਲੀ, ਕਹਿੰਦੀ ਦੇ ਡੋਂਟ ਡਿਪੋਜ਼ਿਟ ਦੇ ਓਲਡ ਮੈਨ। ਵਾਕਈ ਗੱਲ ਠੀਕ ਸੀ ਉਹਦੀ, ਤੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਬਾਹਰਲੇ ਮੁਲਕ ਸੋਚ ਕੇ ਜਾਓ ਕਿ ਉਹ ਮੁਲਕ ਯੰਗਸਟਰ ਦਾ ਕੰਮ ਕਰਨ ਵਾਲਿਆਂ ਦਾ, ਆਪਣਾ ਨਹੀਂ ਹੈਗਾ। ਪਹਿਲਾਂ ਉਹਨਾਂ ਕੋਲ 1 ਕਰੋੜ ਬੜਾ ਨਹੀਂ। ਮੈਂ ਕਹਿੰਦਾ ਕਿ ਜਿਹੜੇ ਬੱਚੇ ਜਾ ਰਹੇ ਨੇ, ਕੀ ਉੱਥੇ ਕੈਨੇਡੀਅਨ ਲਾਈਫ ਦੇ ਵਿੱਚ ਐਡਜਸਟ ਹੋ ਜਾਣਗੇ? ਹੋ ਜਾਣਗੇ, ਥੋੜਾ ਜਿਹਾ ਟਾਈਮ ਲੱਗੂਗਾ। ਆਪਾਂ ਵੀ ਤਾਂ ਪਿੰਡਾਂ ਤੋਂ ਆ ਕੇ ਸ਼ਹਿਰਾਂ 'ਚ ਐਡਜਸਟ ਹੋਏ। ਪਰ ਕੁਛ ਬੰਦੇ ਇਹ ਵੀ ਕਹਿੰਦੇ ਆ ਕਿ ਜਿੰਨੇ ਘੰਟੇ ਉੱਥੇ ਕੰਮ ਕਰਦੇ ਆ, ਜੇ ਉਨੇ ਘੰਟੇ ਇੱਥੇ ਪੰਜਾਬ 'ਚ ਕੰਮ ਕਰਨ। ਨਾ, ਤੂੰ ਦੇਵੇਗਾ ਉਹਨਾਂ ਨੂੰ ਸਫਾਈ ਕਰਨ ਲਈ $16 ਇੱਕ ਘੰਟੇ ਦੇ? ਪਰ ਮੈਡਮ, ਇੱਥੇ ਖਰਚਾ ਵੀ ਤਾਂ ਘੱਟ ਆ। ਹਾਂ ਠੀਕ ਹੈ, ਤੇਰੀ ਗੱਲ, ਖਰਚਾ ਘੱਟ ਆ, ਤੇ ਉੱਥੇ ਫੈਸਿਲਿਟੀਜ਼ ਵੀ ਤਾਂ ਜ਼ਿਆਦਾ ਨੇ। ਇਹਦੇ ਸਿਰ ਸਮਾਲ ਕਿਤੇ ਆਏ ਤਾਂ ਨਹੀਂ ਪੰਜਾਬ ਸਾਰਾ ਖਾਲੀ ਲੱਗਦਾ? ਤਾਂ ਮੈਨੂੰ ਇਹੀ ਹੈ, ਐਤਕੀ ਤਾਂ ਬਹੁਤ ਲੱਗਿਆ। ਐਤਕੀ ਤਾਂ ਮੈਨੂੰ ਐਂ ਲੱਗਿਆ ਵੀ ਪੈਸਾ ਵੀ ਜਾਈ ਜਾਂਦਾ, ਜ਼ਮੀਨਾਂ ਵੇਚ ਵੇਚ ਕੇ ਲੋਕੀ ਪੈਸਾ ਵੀ ਭੇਜੀ ਜਾਂਦੇ ਨੇ, ਔਰ ਯੰਗਸਟਰ ਵੀ ਸਾਰੇ ਜਾਈ ਜਾਂਦੇ ਨੇ। ਇੱਥੇ ਤਾਂ ਮੈਨੂੰ ਲੱਗਦਾ ਫਿਰ ਤੂੰ ਕਿਸ ਕਜ਼ਾਰਾ ਪਿਆਰੇ, ਆਪਾਂ ਨੂੰ ਦੂਜੀ ਸਟੇਟਾਂ ਵਾਲੇ ਹੀ ਕਹਿਣਗੇ। ਚਲੋ, ਇਹ ਤਾਂ ਮੈਨੂੰ ਲੱਗਦਾ ਕਿ ਪ੍ਰਵਾਸ ਤਾਂ ਦੁਨੀਆ ਦੇ ਵਿੱਚ ਹੁੰਦਾ ਹੀ ਹੁੰਦਾ, ਪਤਾ ਨੀ ਅਸੀਂ ਵੀ ਕਿੱਧਰੋਂ ਆਏ। ਜਿਵੇਂ ਕਿਹਾ ਜਾਂਦਾ ਕਿ ਬਹੁਤ ਜਿਹੜੇ ਜੱਟ ਕਬੀਲੇ ਆ ਉਹ ਰਾਜਸਥਾਨ ਚੋਂ ਆਏ, ਫਿਰ ਰਾਜਸਥਾਨ ਚ ਵੀ ਉਹ ਕਿੱਥੋਂ ਆਏ, ਉਹ ਕਿਤੇ ਮੱਧ ਪੂਰਬ ਚੋਂ ਆਏ। ਕਿਹਾ ਜਾਂਦਾ ਕਿ ਜਿੱਥੇ ਵੀ ਬੰਦੇ, ਪਰ ਹੁਣ ਤੇਜ਼ੀ ਨਾਲ ਹੋਣ ਲੱਗ ਗਿਆ। ਮੈਂ ਇਹ ਕਹਿ ਰਿਹਾ ਕਿ ਇਹਦੇ ਨਾਲ ਫਿਰ ਇਹ ਤਾਂ ਨੀ ਖਤਰਾ ਖੜਾ ਹੋ ਜੂ ਕਿ ਸਾਡਾ ਭਾਸ਼ਾ, ਸਾਡਾ ਧਰਮ, ਸਾਡਾ ਸੱਭਿਆਚਾਰ? ਹਾਂ, ਇਹ ਬਹੁਤ ਇੰਪੋਰਟੈਂਟ ਸਵਾਲ ਹੈ, ਪਰ ਜਿੰਨਾ ਆਪਾਂ ਮੈਂ ਇੱਥੇ ਦੇਖਦੀ ਹਾਂ, ਇੱਥੇ ਨਾ ਉਹ ਕਿਤੇ ਜ਼ਿਆਦਾ ਹੇਜ, ਉੱਥੇ ਜਿਹੜੇ ਆਪਣੇ ਵਰਗੇ ਲੋਕ ਗਏ ਨੇ ਉਹ ਵਲੰਟੀਅਰ ਪੰਜਾਬੀ ਨੂੰ ਪੜ੍ਹਾਉਂਦੇ ਵੀ ਨੇ, ਔਰ ਜਿਹੜੀ ਆਪਣੀ ਜਨਰੇਸ਼ਨ ਹੈ ਉਹ ਕਈ ਵਾਰੀ ਐਂਟੀਕ ਸ਼ਬਦ ਵੀ ਵਰਤਦੇ ਨੇ, ਜਿਹੜੇ ਇੱਥੇ ਮਰ ਗਏ ਉੱਥੇ ਹੈਗੇ ਨੇ। ਨਵੀਂ ਪੀੜ੍ਹੀ ਦਾ ਕੀ ਬਣਦਾ? ਨਵੀਂ ਪੀੜ੍ਹੀ ਮੈਨੂੰ ਲੱਗਦਾ 1-2 ਪੀੜ੍ਹੀਆਂ ਤਾਂ ਪੰਜਾਬੀ ਚੱਲੂਗੀ। ਜਿਹੜਾ ਮੇਰਾ ਸੁਜੈਸ਼ਨ ਹੈ ਉਹ ਇਹ ਹੈ, ਜਿਹੜੇ ਉੱਥੇ ਵੱਸਦੇ ਨੇ ਉਹਨਾਂ ਨੂੰ 1-2 ਸਾਲ ਬਾਅਦ ਗੇੜਾ ਜ਼ਰੂਰ ਲਾਉਣਾ ਚਾਹੀਦਾ, ਬੱਚਿਆਂ ਨੂੰ ਵੀ ਲਾਉਣਾ ਚਾਹੀਦਾ। ਮੇਰਾ ਪੋਤਾ ਕਹਿੰਦਾ, ਦਾਦੀ ਮੈਨੂੰ ਪਤਾ ਲੱਗਿਆ ਪੰਜਾਬ ਦੇ ਵਿੱਚ ਨਾ ਮੱਝਾਂ ਗਾਵਾਂ ਵੀ ਪੈਟ ਕਰਦੇ ਨੇ ਲੋਕ,
ਆਪਣੇ ਵਾਸਤੇ ਸਧਾਰਨ ਗੱਲ ਹੈ, ਉਹਨੇ ਕਿਸੇ ਬੱਚੇ ਤੋਂ ਸੁਣਿਆ ਕਿ ਪੰਜਾਬ ਦੇ ਲੋਕ ਤਾਂ ਪੈਟ ਕਰਦੇ ਨੇ ਗਾਵਾਂ, ਉਹਦੇ ਵਾਸਤੇ ਹੈਰਾਨੀ ਦੀ ਗੱਲ ਹੈ। ਮੈਂ ਕਿਹਾ ਹਾਂ ਆਪਾਂ ਵੀ ਕਰਦੇ ਰਹੇ ਹਾਂ, ਆਪਣੇ ਗਾਈਆਂ ਮੱਝਾਂ ਹੈਗੀਆਂ ਨੇ ਪਿੰਡ। ਅੱਛਾ ਕਹਿੰਦਾ ਮੈਨੂੰ ਦਿਖਾ ਕੇ ਲਈ, ਕਹਿੰਦਾ ਪੌਟੀ ਵੀ ਅੰਦਰ ਹੀ ਕਰ ਦਿੰਦੀਆਂ ਨੇ। ਪੌਟੀ ਵੀ ਵਿਹੜੇ ਚ ਕਰ ਦਿੰਦੀਆਂ ਨੇ। ਹੁਣ ਇਹ ਗੱਲਾਂ ਜਿਹੜੀਆਂ ਨੇ ਨਾ ਪ੍ਰੈਕਟੀਕਲੀ ਅਲੱਗ ਨੇ। ਜਿਹੜੀ ਤੂੰ ਭਾਸ਼ਾ ਦੀ ਗੱਲ ਕਰਦਾ, ਇੱਕ ਬੱਚਾ ਦੂਜੇ ਬੱਚੇ ਨੂੰ ਕਿਸੇ ਲਫ਼ਜ਼ ਕਹਿਤਾ ਖੋਤਾ, ਤੀਜਾ ਉੱਠ ਕੇ ਕਹਿੰਦਾ ਦਿਸ ਇਜ਼ ਮਾਈ ਨਿਕਨੇਮ, ਮਾਈ ਗ੍ਰੈਂਡਫਾਦਰ ਸੇਜ਼ ਮੀ ਖੋਤਾ। ਦੇਖੋ ਨਾ ਲਫ਼ਜ਼ ਦਾ ਪਤਾ ਉਹਨੂੰ, ਇਹ ਨੀ ਪਤਾ ਵੀ ਹੁੰਦਾ ਕੀ ਹੈ। ਆਪਣਾ ਸਭਿਆਚਾਰ ਕਿਸੇ ਨਾ ਕਿਸੇ ਰੂਪ ਵਿੱਚ ਬਚਾ ਕੇ ਰੱਖਿਆ, ਜਿਵੇਂ ਖਾਸ ਕਰਕੇ ਕੈਨੇਡਾ ਦੇ ਵਿੱਚ ਕਾਫੀ ਫ੍ਰੈਂਚ ਕਮਿਊਨਿਟੀ ਹੈਗੀ ਆ, ਫ੍ਰੈਂਚ ਕਮਿਊਨਿਟੀ ਆ ਜਿਹੜੀ ਉਹਨਾਂ ਨੇ ਆਪਣੀ ਭਾਸ਼ਾ ਵੀ ਬਚਾ ਕੇ ਰੱਖੀ ਆ, ਤੇ ਖਾਸ ਕਰਕੇ ਜਿਹੜੀ ਮੌਂਟਰੀਅਲ ਸਾਈਡ ਆ ਉੱਥੇ ਉਹਨਾਂ ਨੇ ਆਪਣਾ ਸੱਭਿਆਚਾਰ ਵੀ ਕਾਫੀ ਰੱਖਿਆ ਹੋਇਆ। ਤੁਹਾਨੂੰ ਕੀ ਲੱਗਦਾ ਕਿ ਭਵਿੱਖ ਦੇ ਵਿੱਚ ਪੰਜਾਬੀ ਅਜਿਹਾ ਕਰ ਸਕਦੇ? ਕਿਉਂਕਿ ਮੈਨੂੰ ਇਸ ਤਰ੍ਹਾਂ ਦਾ ਕਿ ਕੈਨੇਡਾ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿੱਥੇ ਪੰਜਾਬੀ ਰਹਿੰਦੇ ਉੱਥੇ ਕੈਨੇਡਾ ਦੀ ਭਾਸ਼ਾ ਪੋਲਿਸੀ ਅਨੁਸਾਰ ਜਿਹੜੇ ਪੰਜਾਬੀ ਬੱਚੇ ਨੇ ਮਾਪੇ ਆ ਜੇ ਉਹ ਕਹਿਣ ਤਾਂ ਉੱਥੇ ਉਹਨਾਂ ਨੂੰ ਪੰਜਵੇਂ ਸਟੈਂਡਰਡ ਤੋਂ ਬਾਅਦ ਉਹ 10th ਸਟੈਂਡਰਡ ਤੱਕ ਉਹ ਪੰਜਾਬੀ ਪੜ੍ਹ ਸਕਦੇ ਭਾਸ਼ਾ ਵਜੋਂ, ਪਰ ਉਹ ਪੰਜਾਬੀ ਦੀ ਬਜਾਏ ਫ੍ਰੈਂਚ ਚਾਈਨੀਜ਼ ਜਾਂ ਸਪੈਨਿਸ਼ ਨੂੰ ਪ੍ਰੈਫਰ ਕਰਦੇ ਆ। ਰਜਿੰਦਰ ਗੱਲ ਇਹ ਆ ਮਾਰਕੀਟਿੰਗ ਦੇ ਵਿੱਚ ਜਿਹੜਾ ਕੁਛ ਅਵੇਲੇਬਲ ਹੁੰਦਾ ਨਾ ਉਹਦੇ ਅਕੋਰਡਿੰਗ ਭਾਸ਼ਾ ਵੀ ਚੱਲਦੀ ਆ। ਇੱਕ ਗੱਲ ਮੈਨੂੰ ਉੱਥੋਂ ਦੀ ਬਹੁਤ ਵਧੀਆ ਲੱਗਦੀ ਹੈ ਕਿ ਸਰਕਾਰ ਕਹਿੰਦੀ ਹੈ ਕਿ ਤੁਸੀਂ ਆਪਣੀ ਆਈਡੈਂਟੀ ਕਾਇਮ ਰੱਖੋ ਭਾਸ਼ਾ ਖਾਸ ਕਰਕੇ। ਮੇਰੇ ਪੋਤਿਆਂ ਦੀ ਟੀਚਰ ਨੇ ਕਿਹਾ ਵੀ ਤੁਸੀਂ ਘਰ ਵਿੱਚ ਪੰਜਾਬੀ ਬੋਲਿਆ ਕਰੋ। ਇਹਦਾ ਮਤਲਬ ਹੈ ਕਿ ਹਰ ਭਾਸ਼ਾ ਨੂੰ ਉਹ ਥਾਂ ਦਿੰਦੇ ਨੇ। ਅਗਲੀ ਗੱਲ ਜਦੋਂ ਮਾਰਕੀਟ ਦੇ ਵਿੱਚ ਬਹੁਤ ਪੰਜਾਬੀ ਚਲੇ ਗਏ, ਉਹਨਾਂ ਦਾ ਸਰਕਲ ਹੋ ਗਿਆ, ਉਹਨਾਂ ਦੀ ਚੀਜ਼ਾਂ ਵਿਕਣ ਲੱਗ ਗਈਆਂ, ਫਿਰ ਪੰਜਾਬੀ ਵੀ ਕੰਪਲਸਰੀ ਹੋ ਜਾਣੀ ਹੈ ਇਸ ਹਿਸਾਬ ਨਾਲ ਇਹ ਲੱਗਦਾ। ਮਾਂ ਪਿਓ ਆਪਣੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਲੱਗ ਪਏ, ਪਰ ਇੱਥੇ ਤਾਂ ਟੀਚਰ ਵੀ ਮੈਨੂੰ ਪਤਾ ਲੱਗਿਆ ਵੀ ਟੀਚਰ ਹੀ ਨੀ ਕਹਿੰਦੇ ਪੰਜਾਬੀ ਬੋਲੋ, ਉੱਥੇ ਤਾਂ ਟੀਚਰ ਕਹਿੰਦੇ ਇੰਗਲਿਸ਼ ਟੀਚਰ ਕਹਿੰਦੇ ਨੇ ਕਿ ਤੁਸੀਂ ਘਰੇ ਆਪਣੀ ਲੈਂਗੁਏਜ ਬੋਲਿਆ ਕਰੋ ਔਰ ਉਸ ਨੂੰ ਜੀਵਿਤ ਰੱਖਣਾ ਹੈ, ਤੁਹਾਡੀ ਆਈਡੈਂਟੀ ਕਾਇਮ ਰਹਿਣੀ ਚਾਹੀਦੀ ਹੈ। ਮੈਡਮ ਇਸ ਗੱਲ ਦਾ ਉੱਥੇ ਤੁਹਾਨੂੰ ਕੀ ਲੱਗਦਾ ਹੈਗਾ ਜੀ ਵੀ ਜਿਹੜੇ ਵੇਖੋ ਬਹੁਤ ਵੱਡੇ ਯੋਗਦਾਨ ਆ ਸਾਡੇ ਗੁਰਦੁਆਰਾ ਸਾਹਿਬਾਨ ਦਾ ਘਰਾਂ ਦਾ ਇਸ ਮਾਮਲੇ ਦੇ ਵਿੱਚ ਵੀ ਯੋਗਦਾਨ ਆ ਕਿ ਉਹਨਾਂ ਨੇ ਉੱਥੇ ਜਿਹਨੂੰ ਕਹਿੰਦੇ ਆ ਅੜਿਆਂ ਥੁੜਿਆਂ ਨੂੰ ਸਾਂਭਿਆ, ਲੰਗਰ ਲਾਏ, ਫਿਰ ਉੱਥੇ ਕਿ ਇੱਕ ਭਾਈਚਾਰਕ ਉਹਨਾਂ ਨੂੰ ਸਾਂਝ ਦਾ ਅਹਿਸਾਸ ਕਰਾਇਆ। ਪਰ ਇਹਦੇ ਨਾਲ ਹੀ ਇਹ ਕਿ ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਆ ਕਿ ਜਦੋਂ ਵੱਡੀ ਪੱਧਰ ਤੇ ਇਹੋ ਜਿਹੀਆਂ ਗੱਲਾਂ ਆਉਂਦੀਆਂ ਕਿ ਇੱਥੇ ਲੜਾਈ ਝਗੜੇ ਹੁੰਦੇ ਆ, ਤਾਰਾਂ ਚੱਲਦੀਆਂ, ਔਰਤਾਂ ਪਿੱਛੇ ਲੜਾਈ ਹੁੰਦੀ ਆ, ਇਹਨੂੰ ਤੁਸੀਂ ਕਿਵੇਂ ਦੇਖ? ਜਿਹੜਾ ਜਿਹਨਾਂ ਨੇ ਤਾਂ ਗੁਰਦੁਆਰੇ ਨੂੰ ਦੁਕਾਨਾਂ ਬਣਾਇਆ ਹੋਇਆ ਉਹ ਤਾਂ ਆਪਾਂ ਨੂੰ ਵੀ ਪਤਾ, ਉਹ ਤਾਂ ਗੋਲਕਾਂ ਪਿੱਛੇ ਲੜਦੇ ਵੀ ਨੇ, ਪੈਸਾ ਵੀ ਜਿੱਥੇ ਵੀ ਅਨਅਰਨਡ ਮਨੀ ਇਕੱਠੀ ਹੁੰਦੀ ਹੈ ਸਾਰਾ ਕੁਛ ਹੁੰਦਾ। ਪਰ ਮੈਂ ਬਹੁਤ ਲੋਕਾਂ ਨੂੰ ਮਿਲੀ ਹਾਂ ਜਿਹਨਾਂ ਨੇ ਇੰਨੀ ਹੈਲਪ ਕੀਤੀ ਹੈ, ਸਟੂਡੈਂਟਸ ਦੀ ਵੀ ਬਹੁਤ ਹੈਲਪ ਕੀਤੀ ਹੁੰਦੀ ਵੀ ਹੈ। ਜਿਹੜੇ ਲੋਕਾਂ ਨੇ ਪੁਨਰਵਾਨ ਕਰ ਰਹੇ ਨਾ ਆਪਣੀ ਕਮਿਊਨਿਟੀ ਦੇ ਨੇ ਉਹ ਗੁਰਦੁਆਰੇ ਧਰੇ ਆਉਂਦੇ ਨੇ, ਫਸਟ ਕਰੋ ਕੰਬਲ ਨੇ, ਜੁੱਤੀਆਂ ਨੇ, ਕੱਪੜੇ ਨੇ ਜਾਂ ਭਾਂਡੇ ਨੇ, ਇਹਦਾ ਪੂਰਾ ਬਾਕਸ ਲੱਗਿਆ ਹੋਇਆ ਵੀ ਜਿਹੜੀ ਆ ਰਹੀ ਜਿਹਨਾਂ ਨੂੰ ਲੋੜ ਹੈ ਉਹ ਫ੍ਰੀ ਇੱਥੋਂ ਲੈ ਜਾਣ, ਇਹ ਬੜੀ ਵੱਡੀ ਗੱਲ ਹੈ। ਆਪਣੀ ਕਮਿਊਨਿਟੀ ਨੂੰ ਇਸ ਤਰ੍ਹਾਂ ਨਹੀਂ ਚਾਹੀਦਾ ਹੈਗਾ ਜਾਂ ਲੱਗਦਾ ਕਿ ਵੀ ਜਿਸ ਤਰ੍ਹਾਂ ਹੁਣ ਇੰਟਰਨੈਸ਼ਨਲ ਸਟੂਡੈਂਟ ਜਾਂਦੇ ਆ ਉਹਨਾਂ ਨੂੰ ਰਹਿਣ ਦੀ ਬਹੁਤ ਵੱਡੀ ਪ੍ਰੋਬਲਮ ਆ, ਤੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਭਾਵਾਂ ਸੰਗਤ ਦੇ ਲਈ ਤਾਂ ਅਕਸਰ ਪੰਜਾਬ ਦੇ ਵਿੱਚ ਵੀ ਸਰਾਵਾਂ ਨੇ ਜਾਂ ਉਸ ਤਰ੍ਹਾਂ ਦੇ ਹੋਸਟਲ ਨਹੀਂ ਬਣਾਏ ਜਾ ਸਕਦੇ। ਮੇਰਾ ਤਾਂ ਇਹ ਸੁਪਨਾ ਹੈ ਵੀ ਮੈਂ ਹੋਸਟਲ ਬਣਾਵਾਂ ਤੇ ਉੱਥੇ ਵਿਦਿਆਰਥੀਆਂ ਨੂੰ ਰੱਖਾਂ ਤੇ ਆਪ ਵਾਰਡਨ ਬਣਾ, ਪਰ ਮੈਨੂੰ ਪਤਾ ਵੀ ਇਸ ਗੱਲ ਨਾਲ ਜੁੱਤੀਆਂ ਮੇਰੀ ਪੈ ਜਾਣੀਆਂ ਨੇ, ਕਿਉਂਕਿ ਉਹਨਾਂ ਨੇ ਆਪਦੇ ਤਰੀਕੇ ਨਾਲ ਜਿਉਣਾ ਜਿਨ੍ਹਾਂ ਦੇ ਵਿੱਚ ਵਿਦਿਆਰਥੀ ਜਿਹੜੇ ਨੇ ਨਹੀਂ ਚਾਹਣਗੇ, ਕਿਉਂਕਿ ਪ੍ਰਾਈਵੇਸੀ ਦਾ ਜ਼ਮਾਨਾ ਹੋ ਗਿਆ, ਉਹਦੇ ਵਿੱਚ ਤੁਸੀਂ ਇਹਨਾਂ ਗੱਲਾਂ ਨੂੰ ਨਹੀਂ ਕਰ ਸਕਦੇ। ਜਦੋਂ ਕਿ ਇਹ ਫੈਸਿਲਿਟੀ ਬਹੁਤ ਵੱਡੀਆਂ ਨੇ, ਜਿਹੜਾ ਕਿਚਨ ਕਲਚਰ ਆ ਉਹ ਤਾਂ ਟਿਫਨ ਕਲਚਰ ਆ ਉਹ ਤਾਂ ਕਾਫੀ ਚੱਲਦੀ ਹੈ, ਉਹ ਤਾਂ ਬਹੁਤ ਉਹਨਾਂ ਨੂੰ ਫਾਇਦਾ ਵੀ ਹੈ ਔਰ ਕਰਦੇ ਵੀ ਨੇ ਔਰ ਆਪਣੇ ਲੋਕ ਪਾਲਦੇ ਵੀ ਨੇ ਇਸ ਗੱਲ ਨੂੰ।
ਪਰ ਜਿਹੜੀ ਗੱਲ ਤੂੰ ਕਹਿਣਾ ਵੀ ਉਹਨਾਂ ਨੂੰ ਕਰਨਾ ਚਾਹੀਦਾ ਜਿਹੜੇ ਤੂੰ ਕਹਿਣਾ ਵੀ ਤਲਵਾਰਾਂ ਤਲਵੀਰਾਂ ਗੋਲਕਾਂ ਚੱਲਦੀਆਂ ਨੇ ਉਹ ਤਾਂ ਆਪਾਂ ਨਹੀਂ ਕੁਛ ਵੀ ਕਰ ਸਕਦੇ ਕਿਉਂਕਿ ਜਥੇਦਾਰ ਜਿਹੜੇ ਨੇ ਇੱਥੇ ਵੀ ਇਹੀ ਕੁਛ ਹੁੰਦਾ ਉੱਥੇ ਵੀ ਇਹੀ ਕੁਛ ਹੁੰਦਾ ਆਪਾਂ ਇੱਥੇ ਵੀ ਗੋਲਕਾਂ ਬਣਾ ਪਰ ਇਹ ਕਿ ਵੀ ਇੱਥੇ ਤੇ ਇਹਨਾਂ ਕਿ ਸਾਰੇ ਸਭ ਨੂੰ ਜਾਣਦੇ ਆ ਇਸ ਕਰਕੇ ਸਾਡਾ ਜਿਹੜਾ ਅਕਸ ਆ ਸਾਨੂੰ ਪਤਾ ਹੀ ਆ ਕਿ ਵੀ ਪੰਜਾਬੀ ਭਾਈਚਾਰੇ ਦਾ ਜਾਂ ਪੰਜਾਬ ਸਿੱਖ ਕਮਿਊਨਿਟੀ ਦਾ ਕੀ ਅਕਸ ਆ ਉਹਦੇ ਨਾਲ ਕਿਸੇ ਦਾ ਅਸਰ ਨਹੀਂ ਹੁੰਦਾ ਜਦੋਂ ਅਸੀਂ ਉੱਥੇ ਘੱਟ ਗਿਣਤੀ ਵਿੱਚ ਰਹਿ ਰਹੇ ਹਾਂ ਤੇ ਉਦੋਂ ਜਦੋਂ ਅਜਿਹੀਆਂ ਕਾਰਵਾਈਆਂ ਹੁੰਦੀਆਂ ਤੇ ਉਹਦੇ ਨਾਲ ਫਿਰ ਜਿਹੜੀ ਬਹੁ ਗਿਣਤੀ ਦਾ ਸਮਾਜ ਆ ਜਾਂ ਉੱਥੋਂ ਦੀ ਸਰਕਾਰ ਆ ਉਹਦੇ ਮਨ 'ਚ ਫਿਰ ਕੀ ਇਮੇਜ ਬਣਦਾ ਦੇਖੋ ਇਮੇਜ ਤੇਰੀ ਗੱਲ ਠੀਕ ਹੈ ਕਿ ਇਮੇਜ ਇਹਦੇ ਨਾਲ ਬਹੁਤ ਸੱਟ ਵੱਜਦੀ ਹੈ ਠੇਸ ਲੱਗਦੀ ਹੈ ਪਰ ਜਿਹੜੇ ਬਹੁਤ ਲੋਕ ਕੰਮ ਵੀ ਕਰਦੇ ਨੇ ਨਾ ਉਹ ਵੀ ਰੈਗਨਾਈਜ਼ ਹੁੰਦਾ ਬਰਾਬਰ ਆ ਜਾਂਦਾ ਤੇ ਮੈਨੂੰ ਐਂ ਲੱਗਦਾ ਹੁੰਦਾ ਕਿ ਜਦੋਂ ਕੋਈ ਇਹੀ ਜਿਹੀ ਗੱਲ ਘਟਨਾ ਹੋ ਕੇ ਹਟੀ ਹੋਵੇ ਨਾ ਤਾਂ ਬਾਹਲੇ ਲੋਕਾਂ ਨੂੰ ਜਿਹੜੇ ਚੰਗੇ ਲੋਕ ਨੇ ਬਹੁਤ ਚੰਗੇ ਲੋਕ ਨੇ ਵੀ ਉਹਨੂੰ ਦੂਜੇ ਲੋਕ ਓਨਾ ਚੱਕਦੇ ਨਹੀਂ ਗੱਲ ਨੂੰ ਜਿੰਦਾ ਇਸ ਗੱਲ ਦਾ ਰੌਲਾ ਪੈਂਦਾ ਇਹ ਇੰਟਰਨੈਟ ਨੇ ਵੀ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ ਨਾ ਗੱਲ ਨੂੰ ਮਿਸ ਇੰਟਰਪ੍ਰੈਟ ਕਰਕੇ ਥੋੜਾ ਵਧਾ ਚੜਾ ਕੇ ਉਹਦਾ ਇੱਕੋ ਹੀ ਪਾਸਾ ਦਿਖਾਈ ਜਾਓ ਉਸ ਹਿਸਾਬ ਨਾਲ ਰੌਲਾ ਪੈਂਦਾ ਵੀ ਯਾਰ ਪੌਲੇ ਜਾਂ ਨਹੀਂ ਪਾਉਂਦੇ ਨੇ ਲੋਕ ਚਲੋ ਮੈਡਮ ਆਪਣੇ ਅੰਤ ਦੇ ਵਿੱਚ ਮੈਂ ਇਹ ਜ਼ਰੂਰ ਪੁੱਛਣਾ ਚਾਹੁੰਦਾ ਕਿ ਤੁਸੀਂ ਅੱਜ ਤੋਂ 20 ਸਾਲ ਬਾਅਦ ਅੱਜ ਤੋਂ 50 ਸਾਲ ਬਾਅਦ ਅੱਜ ਤੋਂ 100 ਸਾਲ ਬਾਅਦ ਪੰਜਾਬੀ ਭਾਈਚਾਰੇ ਦਾ ਕੈਨੇਡੀਅਨ ਸਮਾਜ ਵਿੱਚ ਕੀ ਰੂਪ ਦੇਖ ਰਹੇ ਹੈ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਹੈਗਾ ਕਿਉਂਕਿ ਤੁਸੀਂ ਤਾਂ ਬਹੁਤ ਪਹਿਲਾਂ ਦੇ ਦੇਸ਼ ਵਿਦੇਸ਼ ਘੁੰਮਦੇ ਆ ਇਸ ਵੇਲੇ ਕਮਿਊਨਿਟੀ ਬਹੁਤ ਘੱਟ ਸੀ ਇੱਕ ਫਰਕ ਹੈ ਰਜਿੰਦਰ ਕੱਲੇ ਕੈਨੇਡਾ ਚ ਮੈਂ ਯੂਕੇ ਬਹੁਤ ਰਹੀ ਹਾਂ ਮੈਂ ਅਮਰੀਕਾ ਬਹੁਤ ਗਈ ਹਾਂ ਕੈਨੇਡਾ ਦੇ ਵਿੱਚ ਕਿਉਂਕਿ ਵਾਰ ਵਾਰ ਇੱਥੋਂ ਲੋਕ ਜਾਈ ਜਾਂਦੇ ਨੇ ਰੀਨਿਊ ਹੋਈ ਜਾਂਦੇ ਨੇ ਪਾਸਾ ਥੱਲਿਆ ਜਾਂਦਾ ਉਹ ਸਾਰਾ ਕੁਝ ਨਾਲ ਲੈ ਜਾਂਦੇ ਨੇ ਇੱਥੋਂ ਦੀ ਸਾਈਕੀ ਇੱਥੋਂ ਦੇ ਔਗਣ ਤੇ ਗੁਣ ਬੜੇ ਚੀਜ਼ਾਂ ਜਾਂਦੀਆਂ ਨੇ ਬਹੁਤ ਕੰਮ ਕਰਦੇ ਨੇ ਬਹੁਤ ਬੱਚੇ ਬਹੁਤ ਕੰਮ ਕਰਦੇ ਨੇ ਗਲਤ ਗੱਲਾਂ ਵੀ ਕਰਦੇ ਨੇ ਪਰ ਗਲਤ ਗੱਲਾਂ 4% ਲੋਕ ਨੇ ਜਿਹੜੀਆਂ ਬਹੁਤ ਉਛਾਲੀਆਂ ਜਾਂਦੀਆਂ ਨੇ ਬਹੁਤ ਬੱਚੇ ਨੇ ਜਿਹੜੇ ਸਖ਼ਤ ਮਿਹਨਤ ਕਰਦੇ ਨੇ ਔਰ ਸਖ਼ਤ ਮਿਹਨਤ ਕਰਨ ਤੋਂ ਬਾਅਦ ਪ੍ਰਾਪਤੀਆਂ ਬਹੁਤ ਕਰਦੇ ਨੇ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਤੇ ਹੋ ਸਕਦਾ ਆ ਰਹੇ ਟਾਈਮ ਦੇ ਵਿੱਚ ਕੈਨੇਡਾ ਦੇ ਵਿੱਚ ਇੱਕ ਰਿਫਾਈਨਡ ਪੰਜਾਬ ਆਪਣੇ ਸਾਹਮਣੇ ਹੋਵੇ ਵਿਸ਼ ਕਰਦੇ ਹਾਂ ਸੁਪਨਾ ਸਾਡਾ ਹੋ ਸਕਦਾ ਇਸ ਹਿਸਾਬ ਨਾਲ ਹੋ ਵੀ ਜਾਏਗਾ ਚਲੋ ਅੱਜ ਦੀ ਗੱਲਬਾਤ ਜਿਹੜੀ ਉਸ ਮੈਡਮ ਬਲਵਿੰਦਰ ਕੌਰ ਬਰਾੜ ਦੇ ਇਸ ਪੋਜ਼ਿਟਿਵ ਨੋਟ ਨਾਲ ਹੀ ਖਤਮ ਕਰਦੇ ਹਾਂ ਕਿ ਹੋ ਸਕਦਾ ਕਿ ਜਿਹੜਾ ਜਿਵੇਂ ਹੋਰ ਸਮਾਜ ਨੇ ਕਿ ਵੈਸੇ ਤਾਂ ਗੋਰੇ ਆ ਜਿਹੜੇ ਉਹ ਪੈਦਾ ਤਾਂ ਜਿਹਨੂੰ ਕਹਿ ਸਕਦੇ ਹਾਂ ਕਿ ਇੱਕ ਛੋਟੇ ਜਿਹੇ ਟਾਪੂ 'ਤੇ ਹੀ ਹੋਏ ਸੀਗੇ ਪਰ ਉਹਨਾਂ ਨੇ ਕਹਿ ਸਕਦੇ ਹਾਂ ਕਿ ਅਮਰੀਕਾ ਕਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਨਵੇਂ ਕੰਟੀਨੈਂਟ ਲੱਭੇ ਅਤੇ ਉਹ ਵਸਾਏ ਅਤੇ ਉੱਥੇ ਆਪਣੀ ਵਸੋਂ ਕੀਤੀ ਹੋ ਸਕਦਾ ਹੈਗਾ ਕਿ ਪੰਜਾਬੀਆਂ ਦੀ ਵੀ ਜਿਹੜੀ ਵੱਡੀ ਗਿਣਤੀ ਆ ਉਹ ਕੈਨੇਡਾ ਦੇ ਵਿੱਚ ਰਹੇ ਕੈਨੇਡੀਅਨ ਸਮਾਜ ਦਾ ਅੰਗ ਵੀ ਰਹੇ ਪਰ ਆਪਣੀ ਸੱਭਿਆਚਾਰਕ ਜਿਹੜੀ ਵੱਖਰਤਾ ਹੈ ਉਹ ਵੀ ਕਾਇਮ ਰਹੇ ਬਿਲਕੁਲ ਅਤੇ ਅਸੀਂ ਇਹ ਦੁਆ ਕਰਦੇ ਹਾਂ ਆਸ ਕਰਦੇ ਹਾਂ ਮੈਡਮ ਤੁਸੀਂ ਇੰਨੀਆਂ ਵਧੀਆ ਸਾਡੇ ਨਾਲ ਗੱਲਾਂ ਕੀਤੀਆਂ ਤੁਹਾਡਾ ਬਹੁਤ ਸ਼ੁਕਰੀਆ ਸਰ